ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਗੁਰਦਾਸ ਮਾਨ ਨੇ ਕੀਤਾ ਪੰਜਾਬੀ ਦਾ ਨਿਰਾਦਰ, ਕਿਹਾ ਪੂਰੇ ਭਾਰਤ ਵਿੱਚ ਹਿੰਦੀ ਹੀ ਲਾਗੂ ਹੋਣੀ ਚਾਹੀਦੀ ਹੈ। ਸਰੀ ਦੇ ਵਿੱਚ ਪੰਜਾਬੀਆਂ ਨੇ ਕੀਤਾ ਇਸ ਦਾ ਕੜਾ ਵਿਰੋਧ। ਇਹਨੂੰ ਪੁੱਛੋ ਤਾਂ ਗੁਰਦਾਸ ਮਾਨ ਵਰਗਿਆਂ ਨੂੰ, ਇਹਦੀ ਕਦੇ ਫੁੱਟੀ ਗੋਡੀ ਦਿੱਤੀ ਆ? ਇਹ ਲੋਕ ਸਾਡੇ ਤੋਂ ਡਾਲਰ ਦੱਬ ਕੇ ਲੈ ਜਾਂਦੇ, ਲੁੱਟ ਕੇ ਲੈ ਜਾਂਦੇ ਆ। ਇਹ ਲੋਕ ਬਾਰ ਬਾਰ ਇਹ ਚੁਟਕਲੇ ਲਿਖਦੇ ਆ ਗੁਰਦੁਆਰਾ ਸਾਹਿਬਾਨ ਦੇ ਉੱਤੇ ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ ਜਾਂਦਾ ਫਲਾਨਾ। ਇਹਨਾਂ ਨੂੰ ਪੁੱਛੋ ਤੁਸੀਂ ਕਿਹੜਾ ਟੋਲੇ ਬਣਾਇਆ ਆ, ਤੁਸੀਂ ਲੋਕਾਂ ਨੂੰ ਠਗਾਉਣੇ। ਅਸਲ ਦੇ ਵਿੱਚ ਇਹ ਠੱਗ ਅਸਲੀ ਇਹ ਆ, ਤੁਹਾਡੀਆਂ ਕਿਰਤ ਕਮਾਈਆਂ ਨੂੰ ਲੁੱਟਣ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਤੁਸੀਂ ਸਭ ਆਖੂਬੀ ਜਾਣਦੇ ਹੋ ਕਿ ਇੱਕ ਨਿੱਜੀ ਰੇਡੀਓ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਗੁਰਦਾਸ ਮਾਨ ਨੇ ਪੰਜਾਬੀ ਉੱਤੇ ਬੋਲਦਿਆਂ ਹੋਇਆਂ ਕਿਹਾ ਸੀ ਕਿ ਭਾਰਤ ਦੇ ਵਿੱਚ ਹਿੰਦੀ ਹੀ ਲਾਗੂ ਹੋਣੀ ਚਾਹੀਦੀ ਹੈ, ਪੂਰਾ ਭਾਰਤ ਹਿੰਦੀ ਬੋਲਦਾ ਹੋਣਾ ਚਾਹੀਦਾ ਹੈ। ਜਿਸ ਤੋਂ ਬਾਅਦ ਗੁਰਦਾਸ ਮਾਨ ਦੇ ਇਸ ਬਿਆਨ ਨੂੰ ਲੈ ਕੇ ਸਾਰੀ ਦੀ ਸਾਰੀ ਪੰਜਾਬੀਅਤ ਦੇ ਵਿੱਚ ਰੋਸ਼ ਦੀ ਲਹਿਰ ਵੇਖਣ ਨੂੰ ਮਿਲੀ। ਪੰਜਾਬ ਤੋਂ ਲੈ ਕੇ ਵਿਦੇਸ਼ਾਂ ਤੱਕ ਗੁਰਦਾਸ ਮਾਨ ਦਾ ਕੜਾ ਵਿਰੋਧ ਕੀਤਾ ਜਾ ਰਿਹਾ ਹੈ। ਜੋ ਗੁਰਦਾਸ ਮਾਨ ਨੂੰ ਦਿਲੋਂ ਪਿਆਰ ਕਰਦੇ ਸੀ, ਜੋ ਗੁਰਦਾਸ ਮਾਨ ਦੇ ਬਹੁਤ ਵੱਡੇ ਫੈਨ ਸੀ, ਜੋ ਗੁਰਦਾਸ ਮਾਨ ਨੂੰ ਪੰਜਾਬ ਦੀ ਆਵਾਜ਼ ਕਿਹਾ ਕਰਦੇ ਸੀ, ਅੱਜ ਉਹ ਸੜਕਾਂ ਉੱਤੇ ਖੜ੍ਹੇ ਹੋ ਕੇ ਗੁਰਦਾਸ ਮਾਨ ਨੂੰ ਹੀ ਲਾਣਤਾਂ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਆਓ ਮਾਰਦੇ ਇੱਕ ਨਜ਼ਰ ਕਿ ਕੈਨੇਡਾ ਸਰੀ ਦੇ ਵਿੱਚ ਕਿੱਦਾਂ ਇਸ ਚੀਜ਼ ਦਾ ਵਿਰੋਧ ਕੀਤਾ ਪੰਜਾਬੀਆਂ ਨੇ। ਆਓ ਸਭ ਤੋਂ ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਆਖਿਰ ਗੁਰਦਾਸ ਮਾਨ ਨੇ ਕੀ ਕਿਹਾ ਸੀ। ਬੁਰੀ ਗੱਲ ਨਹੀਂ, ਕਿਉਂਕਿ ਲੋਕ ਹਿੰਦੀ ਫਿਲਮਾਂ ਵੀ ਦੇਖਦੇ ਆ, ਹਿੰਦੀ ਗਾਣੇ ਵੀ ਸੁਣਦੇ ਆ ਅਸੀਂ ਰੋਜ਼। ਜੇ ਤੁਸੀਂ ਉਹ ਹਿੰਦੀ ਸੁਣ ਸਕਦੇ ਹੋ ਤਾਂ ਹਿੰਦੀ ਪੜ੍ਹ ਵੀ ਸਕਦੇ ਹੋ, ਬਾਬਾ ਜੀ ਤੁਸੀਂ ਲਿਖ ਵੀ ਸਕਦੇ ਹੋ। ਬਿਲਕੁਲ, ਤੁਹਾਨੂੰ ਪੜ੍ਹਨੀ ਚਾਹੀਦੀ, ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈਦੀ। ਇਹ ਜ਼ਰੂਰੀ ਹੈ ਕਿ ਇੱਕ ਨੇਸ਼ਨ ਦੀ ਇੱਕ ਜ਼ਬਾਨ ਤਾਂ ਹੋਣੀ ਚਾਹੀਦੀ ਹੈ ਯਾਰ, ਤਾਂ ਕਿ ਉਹ ਸਾਊਥ ਵਿੱਚ ਵੀ ਜਾ ਕੇ ਬੰਦਾ ਕਹਿ ਸਕੇ, ਉਹ ਗੱਲ ਆਪਣੀ ਸਮਝਾ ਸਕੇ। ਜੇ ਉੱਥੇ ਸਮਝ ਨਾ ਆਈ ਤੇ ਫਿਰ ਫਾਇਦਾ ਕੀ ਹੈ ਯਾਰ ਹਿੰਦੁਸਤਾਨੀ ਹੋਣ ਦਾ। ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਤੇ ਜ਼ਰੂਰ, ਕਿਉਂਕਿ ਫਰਾਂਸ ਦੀ ਆਪਣੀ ਜ਼ਬਾਨ ਹੈ, ਉਹ ਬੰਦੇ ਉਹੀ ਬੋਲਦੇ ਆ, ਜਰਮਨ ਦੀ ਆਪਣੀ ਜ਼ਬਾਨ ਆ, ਬੋਲਦੇ ਆ, ਸਾਰੇ ਬੋਲਦੇ ਆ, ਸਾਰਾ ਦੇਸ਼ ਬੋਲਦਾ। ਤੇ ਜੇ ਸਾਡਾ ਦੇਸ਼ ਬੋਲਣ ਲੱਗ ਜੂਗਾ ਤੇ ਫਿਰ ਕੀ ਹੈ, ਬੋਲਣੀ ਚਾਹੀਦੀ ਵੀ ਹੈ। ਜੇ ਮਾਂ ਬੋਲੀ ਤੇ ਅਸੀਂ ਇੰਨਾ ਜ਼ੋਰ ਦੇ ਰਹੇ ਤੇ ਮਾਸੀ ਤੇ ਵੀ ਜ਼ੋਰ ਦੇਣਾ ਚਾਹੀਦਾ, ਮਾਸੀ ਨੂੰ ਵੀ ਬਹੁਤ ਪਿਆਰ ਕਰਦੇ। ਉਹਦੀ ਖਾਤਰ, ਆਪਣੀ ਗੁਰਮੁਖੀ ਦੀ ਖਾਤਰ ਕੀ ਤੁਸੀਂ ਇੱਕ ਸ਼ੋਅ ਨਹੀਂ ਬਾਲ ਸਕੇ? ਤੁਹਾਡੇ ਅੰਦਰ ਇੰਨਾ ਵੀ ਇੰਨੀ ਵੀ ਜ਼ਮੀਰ ਨਹੀਂ ਜਾਗਦੀ ਕਿ ਤੁਸੀਂ ਇੱਕ ਸ਼ੋਅ ਨੂੰ ਬਾਲ ਸਕੋ? ਆਪਣੇ ਆਪ ਨੂੰ ਜਾ ਕੇ, ਘਰ ਜਾ ਕੇ ਆਪਣੇ ਆਪ ਨੂੰ ਜਾ ਕੇ ਪੁੱਛਿਓ, ਆਪਣੇ ਬੱਚਿਆਂ ਦੇ ਮੂਹਰੇ ਕੀ ਮੂੰਹ ਦਿਖਾਓਗੇ? ਤੁਸੀਂ ਕਿੱਥੇ ਖੜੇ ਹੋ? ਤੁਸੀਂ ਇਸ ਦੇਸ਼ ਨੇ ਤੁਹਾਨੂੰ ਕੀ ਨਹੀਂ ਦਿੱਤਾ? ਕੀ ਤੁਸੀਂ ਆਪਣੀ ਮਾਂ ਬੋਲੀ ਦੀ ਖਾਤਰ ਥੋੜਾ ਜਿਹਾ ਵੀ ਨਹੀਂ ਕਰ ਸਕਦੇ? ਜੇ ਹੱਲੇ ਵੀ ਆਪਣੀ ਜ਼ਮੀਰ ਤੁਹਾਡੀ ਜਾਗਦੀ ਆ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਇੱਧਰ ਆ ਕੇ ਖੜੇ ਹੋਣਾ ਚਾਹੀਦਾ ਆ। ਜੇ ਇੱਕ ਦੋ ਜਣੇ ਵੀ ਆ ਜਾਣਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ। ਥੈਂਕ ਯੂ ਜੀ। ਹੈਲੋ, ਜਿੰਨੇ ਵੀ ਵੀਰ ਦੇਰ ਆਏ ਦੋਸਤ ਆ, ਜਿੰਨੇ ਵੀਰ ਛੋਲਾ ਬਾਈਕਾਟ ਕਰਕੇ ਆਏ ਆ, ਇਸ ਪ੍ਰੋਟੈਸਟ ਦੇ ਵਿੱਚ ਖੜੇ ਹੋਏ ਆ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰਦਾ ਨਾ, ਇਹਦਾ ਸ਼ੋਅ ਸਪੋਂਸਰ ਕਰਨ ਵਾਲਿਓ ਇਸ ਬੰਦ ਨੂੰ ਸਪੋਂਸਰ ਕਰਨਾ ਬੰਦ ਕਰੋ। ਤੁਸੀਂ ਸਾਡੇ ਪੈਸਿਆਂ ਤੇ, ਇੱਥੇ ਦੀ ਸੰਗਤ ਤੇ, ਇੱਥੇ ਦੇ ਪੰਜਾਬੀ ਦੇ ਲੋਕਾਂ ਤੁਹਾਡੇ ਬਿਜ਼ਨਸ ਚੱਲਦੇ ਆ, ਤੁਹਾਡੇ ਆਟੇ ਉੱਤੇ ਕਿਸੇ ਨੇ ਨਹੀਂ ਖਰੀਦ ਰਹੇ, ਇਹ ਗੱਲ ਯਾਦ ਰੱਖਿਓ।
ਇਹ ਪੰਜਾਬੀ ਤਾਂ ਚਾੜਦੇ ਨਾ, ਪੰਜਾਬੀ ਥੱਲੇ ਸਿੱਟਦੇ ਆ। ਹੁਣ ਮੈਂ ਬੇਨਤੀ ਕਰਾਂ ਕਦੋੜਾ ਸਾਹਿਬ ਨੂੰ, ਕਦੋੜਾ ਸਾਹਿਬ ਇੱਕ ਦੋ ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। ਧੰਨਵਾਦ। ਹਾਂਜੀ ਵੀਰੇ, ਰੈਡੀ ਹੋ ਕੇ ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਆਵਾਜ਼ ਨੂੰ ਪਛਾਣਿਆ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਆਉਣ ਵਾਲੇ ਸਮਿਆਂ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਦੇ ਮੋਹਰੇ ਸਰਨੀਵਾਨੀ ਕਰੋਗੇ, ਤੁਹਾਡੇ ਬੱਚੇ ਪੁੱਛਣਗੇ। ਇਤਿਹਾਸ ਤਾਂ ਹਰ ਰੋਜ਼ ਬਣਦਾ, ਇਤਿਹਾਸ ਤਾਂ ਸਦੀਆਂ ਤੋਂ ਬਣਦਾ ਆ ਰਿਹਾ, ਅੱਜ ਵੀ ਇਤਿਹਾਸ ਬਣਨਾ। ਤੇ ਨਾਲ ਦੀ ਨਾਲ ਵੀਰੋ, ਪੰਜਾਬੀ ਨੇ ਤੁਹਾਨੂੰ ਕੀ ਨਹੀਂ ਦਿੱਤਾ, ਉਹਨੂੰ ਪੁੱਛਿਆ ਜਾ ਕੇ। ਜੇ ਤੁਹਾਨੂੰ ਬਾਹਲਾ ਚਾਅ ਨਾ ਉਹਨੂੰ ਸੁਣਨ ਦਾ, ਉਹਨੂੰ ਪੁੱਛਿਆ ਜਾ ਕੇ ਤਾਂ ਤੁਹਾਨੂੰ ਕੀ ਨਹੀਂ ਦਿੱਤਾ ਪੰਜਾਬੀ ਨੇ। ਉਹ ਸਾਈਕਲ ਤੇ ਤੁਰਿਆ ਫਿਰਦਾ ਹੁੰਦਾ ਸੀ ਤੂੰ ਕਿਸੇ ਸਮੇਂ ਪੰਜਾਬ ਦੇ ਵਿੱਚ, ਤੈਨੂੰ ਕੀ ਨਹੀਂ ਦਿੱਤਾ ਪੰਜਾਬੀ ਨੇ। ਤੇ ਅੱਜ ਜਾ ਕੇ ਤੂੰ ਪੰਜਾਬੀ ਦੀ ਪਿੱਠ ਤੇ ਛੁਰਾ ਮਾਰ ਲੈ। ਪੰਜਾਬੀ ਗਿਣਤੀ ਚ 2% ਤੋਂ ਕਦੇ ਵੀ ਨਹੀਂ ਵਧੇ, ਪਰ ਤੁਸੀਂ ਉਹਨਾਂ ਦੀ ਔਲਾਦ ਹੋ। ਭਾਵੇਂ ਸਹਿਜਧਾਰੀ ਹੋ ਤੇ ਭਾਵੇਂ ਅੰਮ੍ਰਿਤਧਾਰੀ ਹੋ, ਬਾਬਾ ਨਾਨਕ ਦੀ ਫੁਲਵਾੜੀ ਹੋ ਤੁਸੀਂ। ਭੇਟਾਂ ਜਾਂਦੀਆਂ ਵੀ ਹੁੰਦੀਆਂ, ਏਡਾ ਤਾਂ ਫਿਕਰ ਨਹੀਂ ਕਰੀਦਾ, ਕੁਛ ਨਹੀਂ ਹੋਣ ਲੱਗਾ, ਇਹ ਚੋਂ ਕੱਖ ਨਹੀਂ ਕੱਢਣਾ, ਕੱਲ ਨੂੰ ਵੀ ਦਿਨ ਚੜ੍ਹਨਾ। ਪਰ ਤੁਹਾਡੀ ਜ਼ਮੀਰ ਨੂੰ ਪੁੱਛਿਆ ਕਿ ਕੱਲ ਨੂੰ ਦਿਨ ਕਿੱਦਾਂ ਦਾ ਚੜ੍ਹਨਾ, ਆਪਣੀ ਜ਼ਮੀਰ ਨੂੰ ਪੁੱਛੋ ਕਿ ਕੱਲ ਨੂੰ ਦਿਨ ਕਿੱਦਾਂ ਦਾ ਚੜ੍ਹਨਾ। 3 ਲੱਖ ਤੋਂ ਪੰਜਾਬੀ ਵੱਧ ਮਾਰੇ ਉਹਨੇ, ਜਿਹਦੇ ਨਾਲ ਖੜ ਖੜ ਕੇ, ਜਿਹਦੀ ਸੱਚੀ ਬਾਂਹ ਸੀ ਇਹ, ਉਹ ਜਿਹਦੀ ਸੱਚੀ ਬਾਂਹ ਸੀ ਤੁਹਾਡੇ ਭਰਾ ਤੁਹਾਡੇ ਪੁੱਤ ਮਾਰ ਕੇ, ਉਹਨੂੰ ਸੱਚੀ ਬਾਂਹ ਸੀ। ਕੋਈ ਵੀ ਹੋਵੇ ਸਾਡੀ ਕੋਈ ਇੱਡੀ ਵੱਡੀ ਗੱਲ ਨਹੀਂ ਹੈ। ਪੰਜਾਬੀ ਸਿਰੇ ਤੇ ਚੜ੍ਹਾ ਵੀ ਦਿੰਦੇ ਆ, ਇਹ ਲਾ ਵੀ ਦਿੰਦੇ ਆ, ਇੱਡੀ ਕੋਈ ਗੱਲ ਨਹੀਂ ਹੈ, ਇਹ ਲਾ ਵੀ ਦਿੰਦੇ ਆ। ਜਿੱਦਾਂ ਲਾਉਂਦੇ ਆ ਨਾ ਰੋਲ ਦਿੰਦਾ ਪੈਰਾਂ ਦੇ ਵਿੱਚ, ਜਿੱਦਾਂ ਪੰਜਾਬੀ ਲਾਉਂਦ ਰਹੇ ਨਾ, ਬੰਦਾ ਮਿੰਨਤਾਂ ਕਰਦਾ, ਉਹ ਵੀ ਵੀਰ ਸਮਝ ਲੈਣ ਜਿਹਨਾਂ ਦੇ ਕਾਰੋਬਾਰ ਹੈ। ਵੀਰੋ, ਆਪਣੇ ਭਰਾਵਾਂ ਦੇ ਪਿੱਠ ਦੇ ਪਿੱਛੇ ਛੁਰੇ ਨਾ ਮਾਰੇ, ਸਤਿਕਾਰ ਕਰਦੇ ਹਾਂ ਅਸੀਂ ਸਾਰਿਆਂ ਦਾ, ਹਰ ਇੱਕ ਬੋਲ ਵਾਲੇ ਦਾ ਵੀ ਸਤਿਕਾਰ ਕਰਦੇ ਹਾਂ, ਪਰ ਜਿਹੜਾ ਮੇਰੀ ਮਾਂ ਦੀ ਬੋਲੀ ਦੀ ਪਾਤਰ ਹੋਊਗਾ ਨਾ, ਉਹਦਾ ਨਹੀਂ ਸਤਿਕਾਰ। ਜਿਹੜਾ ਕਿਸੇ ਹੋਰ ਦੀ ਬੋਲੀ ਦੀ ਵੀ ਪਾਤਰ ਹੋਊਗਾ ਸਾਡਾ, ਉਹਦਾ ਅਸੀਂ ਉਹਦਾ ਵੀ ਨਹੀਂ ਸਤਿਕਾਰ ਕਰਦੇ। ਅਸੀਂ ਜੇ ਸਿੱਖ ਧਰਮ ਦੇ ਵਿੱਚ, ਅਸੀਂ ਓਨਾ ਹੀ ਸਤਿਕਾਰ ਗੀਤਾਂ ਦਾ ਵੀ ਕਰਦੇ ਹਾਂ, ਅਸੀਂ ਓਨਾ ਹੀ ਸਤਿਕਾਰ ਕੁਰਾਨ ਦਾ ਵੀ ਕਰਦੇ ਹਾਂ। ਏਡੀ ਵੱਡੀ ਗੱਲ ਨਹੀਂ ਹੁੰਦੀ, ਕੋਈ ਇਹਨੂੰ ਰੰਗ ਦਿੱਤੀ ਜਾਂਦੀ ਹੈ ਕਿ ਇਹਦੀ 4 ਜਣੇ ਇੱਕ ਹਰੇਕ ਪਾਸੇ ਰਲਾ ਪਾਉਂਦੇ ਆ, ਕੋਈ ਗੱਲ ਨਹੀਂ। ਲੜਦੇ ਬਚਿੱਤਰ ਸਿੰਘ ਹੁੰਦੇ ਆ, ਦੁਨੀ ਚੰਦ ਨਹੀਂ ਲੜਦੇ ਹੁੰਦੇ, ਦੁਨੀ ਚੰਦ ਕੰਧ ਟੱਪ ਕੇ ਦੌੜ ਜਾਂਦੇ ਹੁੰਦੇ ਆ, ਦੁਨੀ ਚੰਦ ਕੰਧ ਟੱਪ ਕੇ ਦੌੜ ਜਾਂਦੇ ਆ, ਲੜਦੇ ਹਮੇਸ਼ਾ ਬਚਿੱਤਰ ਸਿੰਘ ਆ। ਵਧਾਈ ਦੇ ਪਾਤਰ ਜਿਹੜੇ ਜ਼ਮੀਰ ਦੀ ਆਵਾਜ਼ ਨੂੰ ਪਛਾਣ ਕੇ ਆਏ ਹੋ, ਜਿਹੜੇ ਵੀਰ ਮੀਡੀਆ ਨਾਲ ਰਿਲੇਟਡ ਹੈ, ਉਹ ਹੋਰ ਵੀ ਵਧਾਈ ਦੇ ਪਾਤਰ ਹੈ, ਕਿਉਂਕਿ ਬੜਾ ਔਖਾ ਹੁੰਦਾ, ਬੜਾ ਔਖਾ ਹੁੰਦਾ ਜਿਹੜੇ ਮੀਡੀਆ ਨਾਲ ਰਿਲੇਟਡ ਵੀਰ ਹੈ, ਉਹਦੇ ਸੱਚ ਦੀ ਗੱਲ ਕਹਿਣੀ ਤੇ ਹਿੱਕ ਥਾਪੜ ਕੇ ਕਹਿਣੀ। ਵੀਰ ਝੰਡ ਜੀ ਝੰਡ ਵੀਰ ਹੋਣਾ ਦਾ, ਤੇ ਨਾਲ ਜੀ ਨਾਲ ਗੋਬਿੰਦ ਢਾਲੀਵਾਲ ਵੀਰ ਹੋਣਾ ਦਾ, ਸਾਰੇ ਵੀਰਾਂ ਦਾ ਸਤਿਕਾਰ ਹੈ, ਕਿਉਂਕਿ ਸੱਚ ਦੀ ਗੱਲ ਕਰਨਾ ਨਾ ਮਰਦਾਂ ਦੇ ਹਿੱਸੇ ਆਇਆ ਕਰਦਾ, ਸੱਚ ਦੀ ਗੱਲ ਕਰਨਾ, ਹੱਕ ਦੀ ਗੱਲ ਕਰਨਾ ਮਰਦਾਂ ਦੇ ਹਿੱਸੇ ਆਇਆ ਕਰਦਾ। ਹੋਰ ਵੀ ਵੀਰਾਂ ਨੂੰ ਬੇਨਤੀ ਹੈ, ਤੁਸੀਂ ਸਾਰੀਆਂ ਮੇਰੀਆਂ ਭੈਣਾਂ ਹੋ, ਸਾਰੇ ਮੇਰੇ ਵੀਰ, ਖਤਮ ਨਹੀਂ ਹੋ ਜਾਣਾ ਜੇ ਇੱਕ ਸ਼ੋਅ ਨਹੀਂ ਦੇਖਿਆ, ਆਪਾਂ ਮਰ ਨਹੀਂ ਚੱਲੇ ਜੇ ਇੱਕ ਸ਼ੋਅ ਮਾਰ ਦਿਆਂਗੇ। ਪਰ ਗੁਰਮੁਖ ਪਿਆਰਿਓ, ਯਾਦ ਰੱਖਿਓ ਇਤਿਹਾਸ ਯਾਦ ਰਹਿੰਦਾ।
ਇਤਿਹਾਸ ਬਣਦਾ, ਇਤਿਹਾਸ ਬੰਨ ਵਿੱਚ ਵੀ ਬਣਿਆ ਸੀ, ਇਤਿਹਾਸ ਪਿਛਲੇ ਸਮਿਆਂ ਚ ਵੀ ਬਣਿਆ ਸੀ, ਇਤਿਹਾਸ ਤਾਂ ਹਰ ਰੋਜ਼ ਬਣਦਾ। ਆਉਣ ਵਾਲੇ ਸਮੇਂ ਤੁਹਾਨੂੰ ਯਾਦ ਰੱਖਣਗੇ ਕਿ ਤੁਸੀਂ ਲੈਣ ਦੇ ਪਰਲੇ ਪਾਸੇ ਸੀ ਕਿ ਲੈਣ ਦੇ ਤਰਲੇ ਪਾਸੇ ਸੀ। ਆਓ ਅਗਲੀਆਂ ਵਿਚਾਰਾਂ ਵੀਰ ਕੋ ਸਰਪਣ ਕਰਦੇ ਹਾਂ। ਪੰਜਾਬੀ ਬੋਲੀ ਜਿੰਦਾਬਾਦ, ਪੰਜਾਬੀ ਬੋਲੀ ਜਿੰਦਾਬਾਦ, ਪੰਜਾਬੀ ਬੋਲੀ ਜਿੰਦਾਬਾਦ। ਮੈਂ ਬੇਨਤੀ ਕਰਨੀ ਆ, ਇਹ ਜਿਹੜੀਆਂ ਲਿਮੋਜ਼ੀਨ ਤੇ ਘੁੰਮਦਾ ਨਾ, ਇਹ ਤੁਹਾਡੇ ਪੈਸੇ ਤੇ ਘੁੰਮਦਾ, ਇਹ ਲਿਮੋਜ਼ੀਨ ਦੇ ਵਿੱਚ ਇਹਦੀ ਕਾਪ ਨਹੀਂ ਸੀ ਆਉਂਦੀ, ਉਹ ਤੁਸੀਂ ਚੜਾਤਾ ਇਹਨੂੰ। ਅਸੀਂ ਫ੍ਰੀਡਮ ਲੋਸ ਧਰਤੀ ਤੇ ਰਹਿੰਦੇ ਹਾਂ, ਜਿਹੜੇ ਚਾਰ ਦਵੀ ਸਮਾਨ ਦੇ ਵਿੱਚ ਤੇ ਨੌ ਦਵੀ ਧਰਤੀ ਦੇ ਆ। ਹੁਣ ਮੈਂ ਬੇਨਤੀ ਕਰਾਂਗਾ ਡਬਲ ਪ੍ਰਾਈਸ ਕਰਤੀ ਆ ਟ੍ਰੇਨ, ਡਬਲ ਪ੍ਰਾਈਸ। ਜੇ 50 ਦੀ ਲਈ ਆ 100 ਮੋੜਾਂਗੇ, 150 ਲਈ ਆ 300 ਮੋੜਾਂਗੇ, ਨਾਲੇ ਇੱਥੇ ਖੜ ਕੇ ਮੋੜਾਂਗੇ। ਇਹ ਨਹੀਂ ਭੱਜਦੇ ਨਹੀਂ ਅਸੀਂ, ਜਿਹੜੀ ਜਵਾਨ ਕੀਤੀ ਆ ਇਸ ਸੰਬੰਧ ਨੂੰ ਅਸੀਂ ਸੱਪ ਦੇਣਾ ਚਾਹੁੰਦੇ ਹਾਂ, ਤੇ ਨਾਲ ਅਸੀਂ ਉਹਨਾਂ ਸਪੋਂਸਰਾਂ ਦੱਸਣਾ ਚਾਹੁੰਦੇ ਹਾਂ, ਇਹਦਾ ਸ਼ੋ ਸਪੋਂਸਰ ਕਰਨ ਤੋਂ ਪਹਿਲਾਂ 100 ਵਾਰੀ ਸੋਚੋ, 100 ਵਾਰੀ ਤੁਸੀਂ ਇਸ ਉਸ ਬੰਦੇ ਨੂੰ ਸਪੋਂਸਰ ਕਰ ਜਿਸ ਬੰਦੇ ਨੇ ਤੁਹਾਡੀ ਮਾਂ ਨੂੰ ਮਾਸੀ ਆਖਿਆ ਤੇ ਮਾਸੀ ਨੂੰ ਮਾਂ ਆਖਿਆ। ਇਹ ਚਾਹੁੰਦਾ ਆ ਮੈਂ ਪੰਜਾਬੀਆਂ ਨੂੰ ਗਾਲਾਂ ਕੱਢ ਕੇ ਕੋਈ ਭਾਰਤ ਭੂਸ਼ਣ ਲੈ ਲਵਾਂ ਜਾ ਕੇ ਮੋਦੀ ਦੇ ਕੋਲ, ਪਰ ਇਹ ਨਹੀਂ ਪਤਾ ਪੰਜਾਬ ਦੇ ਵਿੱਚ ਵੀ ਤੇਰਾ ਵਿਰੋਧ ਹੋਊਗਾ। ਸਰੀ ਤੋਂ ਵਿਰੋਧ ਹੋਇਆ ਸ਼ੁਰੂ, ਦੁਨੀਆਂ ਦੇ ਵਿੱਚ ਸ਼ੁਰੂ ਹੁੰਦਾ, ਹਿਸਟਰੀ ਆ ਸਰੀ ਦੀ, ਇਸ ਬੈਨਕੋ ਦੀ ਹਿਸਟਰੀ ਆ। ਇੱਥੋਂ ਦਾ ਨਕਾਰਿਆ ਹੋਇਆ ਬੰਦਾ ਮੁੜ ਕੇ ਕਦੀ ਪੈਰਾਂ 'ਤੇ ਨਹੀਂ ਆਇਆ। ਇਹ ਚਾੜਦੇ ਵੀ ਆ ਅਤੇ ਭੇਜਦੇ ਵੀ ਗਧੇ ਦੇ ਹੁੰਦੇ ਆ। ਤੈਨੂੰ ਜੇ ਗਧੇ ਦੇ ਨਾਂ ਭੇਜਿਆ ਤਾਂ ਸਾਨੂੰ ਵੀ ਯਾਦ ਨਾ ਰੱਖੀ। ਸੋ ਮੈਂ ਹੁਣ ਓਪਨ ਕਹਿਣਾ ਚਾਹੁੰਦਾ, ਓਪਨ ਟਾਈਮ ਬਹੁਤ ਹੋ ਗਿਆ, ਕਿਸੇ ਬੰਦੇ ਨੇ ਨਾ ਕਹਿਣੇ ਨਾ ਕੋਈ ਸਟੇਜ ਆ, ਕੋਈ ਵੀ ਵਿਚਾਰ ਰੱਖਣਾ ਹੋਵੇ, ਕੋਈ ਵੀ ਵਿਚਾਰ ਪਰ ਹੋਵੇ ਇਹਦੇ ਪੋਲਟਿਕਸ ਦੇ ਅਗੇਂਸਟ, ਤਾਂ ਕਰਕੇ ਅਸੀਂ ਉਹਨੂੰ ਟਾਈਮ ਦਿੱਤਾ ਜਾਊਗਾ। ਸੋ ਮੈਂ ਬੇਨਤੀ ਕਰਾਂਗਾ, ਗੋਲਡੀ ਸਾਹਿਬ ਮੇਰੇ ਕੋਲ ਫੇਰ ਪਹੁੰਚ ਚੁੱਕੇ ਆ, ਦੋ ਤਿੰਨ ਬੁਲਾਰੇ ਸਾਡੇ ਕੋਲ ਹੈ, ਜੇ ਕਿਸੇ ਨੇ ਹੋਰ ਵੀ ਬੋਲਣਾ ਆ ਤਾਂ ਟਾਈਮ ਲੈ ਸਕਦਾ ਆ। ਸੁੱਕੀ ਸੰਧੂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ, ਝੰਡ ਸਾਹਿਬ ਦਾ, ਜਿਹੜੇ ਮੀਡੀਆ ਦੇ ਦੇਖੋ ਜਿਹਨਾਂ ਲੋਕਾਂ ਦੀ ਜ਼ਮੀਰ ਜਾਗਦੀ ਆ, ਬਲਦੀਪ ਸਿੰਘ ਝੰਡ ਕਹਿੰਦਾ ਅਸੀਂ ਪੰਜਾਬੀ ਮੀਡੀਆ ਦੀ ਰੋਟੀ ਖਾਧੀ ਆ। ਮੈਂ ਨਾਮਕਰਾਂ ਨੂੰ ਕਹਿੰਦਾ ਸੋਚਿਆ ਪ੍ਰੋਟੈਸਟ ਦੇ ਵਿੱਚ ਉਹ ਬੋਲਦਾ ਇੱਥੇ, ਹੁਣ ਮੈਂ ਗੋਲਡੀ ਸਾਹਿਬ ਨੂੰ ਬੇਨਤੀ ਕਰਾਂਗਾ, ਪਿਓਰ ਗੋਲਡੀ, ਥੈਂਕ ਯੂ ਸੋ ਮਚ। ਹਾਂਜੀ ਦੋਸਤੋ, ਮੈਨੂੰ ਲੱਗਦਾ ਵੀ ਗੁਰਨਾਥਾ ਨੇ ਸਾਰੀ ਮੁਕਦਮੀ ਬੋਲੀ ਦਾ ਇੰਨਾ ਪ੍ਰਚਾਰ ਕੀਤਾ ਹੋਣਾ ਜਿਹੜਾ ਅੱਜ ਅਸੀਂ ਸਟ੍ਰੀਮ ਆਪਣੀ ਅਕਾਲ ਦਿਖਾ ਕੇ ਨਹੀਂ ਆਇਆ। ਪਲੀਜ਼ ਗੋ ਔਨ ਟੂ ਦ ਸਾਈਡਵਾਕ, ਹਾਂਜੀ ਪਲੀਜ਼ ਗੋ ਔਨ ਟੂ ਦ ਸਾਈਡਵਾਕ, ਥੈਂਕ ਯੂ। ਬੋਲੀ ਨੂੰ ਕਿਸੇ ਵੱਡੇ ਵੱਡੇ ਕਲਾਕਾਰਾਂ ਜਾਂ ਵਿਦਵਾਨਾਂ ਦੀ ਲੋੜ ਨਹੀਂ ਹੁੰਦੀ ਪ੍ਰਚਾਰ ਦੇ ਲਈ, ਬੋਲੀ ਨੂੰ ਪਿਆਰ ਕਰਨ ਵਾਲੇ ਆਪਣੇ ਆਪ ਪੂਰੇ ਆ ਜਾਂਦੇ ਹੁੰਦੇ ਆ। ਇਹਨੇ ਜਿਹੜਾ ਠਗਠਗਾ ਚਲਾਇਆ ਹੈਗਾ ਨਾ 2 ਸਾਲੀ ਡਾਲਰ ਇਕੱਠੇ ਕਰਨ ਦਾ ਸਾਰੀ ਦੁਨੀਆ ਦੇ ਵਿੱਚ, ਇਹਨੂੰ ਇਹ ਦੁਨੀਆ ਘੁੰਮ ਕੇ ਡਾਲਰ ਦਾ ਦੱਸਦਾ, ਪਰ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਵੰਨ ਸੁਵੰਨਤਾ ਕੀ ਹੁੰਦੀ, ਵੱਖਰੇ ਵੱਖਰੇ ਰੰਗ ਕੀ ਹੁੰਦੇ ਆ। ਦੁਨੀਆ ਦੇ ਵਿੱਚ ਜਿੱਥੇ ਵੀ ਜਾਂਦਾ ਉੱਥੇ ਹਿੰਦੀ 'ਚ ਜਾਂ ਹੋਰ ਕਿਸੇ ਬੋਲੀ 'ਚ ਨਹੀਂ ਗੱਲ ਕਰਦਾ, ਜਿੱਥੇ ਦੇਸ਼ 'ਚ ਜਾਣਾ ਇਹਨੂੰ ਹਰ ਬੰਦੇ ਨੂੰ ਗੱਲ ਕਰਨ ਵਾਲੇ ਬੰਦੇ ਮਿਲ ਜਾਂਦੇ ਆ। ਹੁਣ ਜਿਹੜਾ ਸ਼ੋਅ ਹੋਣਾ ਹੈਗਾ ਉਹ ਤਾਂ ਇੱਥੇ ਹੋ ਚੁੱਕਾ ਆ, ਅੰਦਰ ਤਾਂ ਫਿਰ ਉਹ ਤੁਹਾਨੂੰ ਹੁਣ ਲੱਤਾਂ ਕੰਮ ਦੀਆਂ ਦੱਸਣੀਆਂ,
ਤੁਹਾਡਾ ਵੀ ਦਿਲ ਅੰਦਰ ਜਾਣ ਨੂੰ ਨਹੀਂ ਕਰਦਾ ਕਿਉਂਕਿ ਇਹ ਤੋਂ ਵਧੀਆ ਸ਼ੋਅ ਤੁਸੀਂ ਅੰਦਰ ਵੀ ਨਹੀਂ ਦੇਖਣਾ, ਤੁਹਾਨੂੰ ਵੀ ਪਤਾ ਆ। ਉਹਨੂੰ ਪੁੱਛੋ ਸਟੇਜ ਦੇ ਚੜ੍ਹਨ ਲੱਗੇ ਨੂੰ ਲੱਤਾਂ ਕਿੱਦਾਂ ਕੰਬਣੀਆਂ ਆ, ਜੇ 2 ਘੰਟੇ ਵੀ ਤੁਹਾਡੇ ਨੇ ਲਾਦਵੇ ਬਹੁਤ ਆ। ਤੁਹਾਡਾ ਜੋ ਇੱਥੇ ਇੰਟਰਟੇਨਮੈਂਟ ਪੰਜਾਬੀ ਬੋਲੀ ਨੇ ਕੀਤਾ ਇਹ ਗੁਰਦਾਸਮਾਨ ਨਹੀਂ ਕਰ ਸਕਦਾ। ਇਹ ਇੰਟਰਟੇਨਮੈਂਟ ਦਿਲਾਂ ਦੇ ਵਿੱਚੋਂ ਦਰਦ ਵਿੱਚੋਂ ਨਿਕਲਿਆ ਆ, ਇਹਦੇ ਨੂੰ ਡਾਲਰ ਇਕੱਠੇ ਕਰਨ ਲਈ ਨਹੀਂ ਨਿਕਲਿਆ। ਸਾਰੇ ਬੰਦੇ ਇਹ ਕਹਿੰਦਾ ਗਾ ਇਹ ਬਿਲਰ ਬੈਠੇ ਆ, ਇਹਨੂੰ ਸੋਸ਼ਲ ਮੀਡੀਆ ਤੇ ਬਿਲਰ ਲੋਕ ਹੀ ਦੇਖਦੇ ਆ। ਅਸੀਂ ਗੀਤ ਸੁਣਦੇ ਹਾਂ, ਹਰ ਇੱਕ ਸਿੰਗਰ ਦੇ ਸੁਣਦੇ ਹਾਂ, ਪੰਜਾਬੀ ਬੋਲੀ ਕਰਕੇ ਸੁਣਦੇ ਹਾਂ। ਕਿਸੇ ਸਿੰਗਰ ਦੀ ਆਪਣੀ ਕੁਆਲਿਟੀ ਔਕਾਤ ਨਹੀਂ ਹੈਗੀ ਜਿਹੜਾ ਪੰਜਾਬੀ ਬੋਲੀ ਤੋਂ ਵੱਡਾ ਹੋ ਜਾਵੇ। ਇਹਨਾਂ ਲੋਕਾਂ ਨੂੰ ਲੱਗਦਾ ਹੈਗਾ ਇਹ ਲਿਵਿੰਗ ਲੈਜੈਂਡ ਬਣ ਗਏ ਆ, ਪਤਾ ਨਹੀਂ ਇਹਨਾਂ ਨੂੰ ਸਾਰੀ ਉਮਰ। ਉਹ ਜਿਹੜੇ ਲੈਜੈਂਡ ਆ ਉਹ ਗੁਰੂ ਨਾਨਕ ਸਾਹਿਬ ਬਾਬਾ ਫਰੀਦ ਵਰਗੇ ਆ, ਜਿਹਨਾਂ ਨੇ ਸਦੀਆਂ ਤੱਕ ਰਹਿੰਦੀ ਦੁਨੀਆਂ ਤੱਕ ਰਹਿਣੇ ਆ। ਇਹ ਤਾਂ ਆਪਣੇ ਜੀਉਂਦੇ ਜੀ, ਇਹਨੇ ਆਪਣੀ ਔਕਾਤ ਦਿਖਾ ਦਿੱਤੀ ਆ। ਜਿਹੜੇ ਅਸਲੀ ਹੁੰਦੇ ਆ ਉਹ ਕਹਿਣੀ ਤੇ ਕਰਨੀ ਵਾਲੇ ਹੁੰਦੇ ਆ। ਇਹ ਕੋਈ ਬੜਾ ਫਰਕ ਨਹੀਂ ਪੈਣਾ, ਤੁਸੀਂ ਅੱਧਾ ਘੰਟਾ ਅੰਦਰ ਦੇਖ ਲਓਗੇ, ਉਹਨਾਂ ਕੋਲ ਸਾਨੂੰ ਕੋਈ ਫਰਕ ਨਹੀਂ ਪੈਣਾ। ਇੱਕ ਮਾਨਸਿਕਤਾ ਹੁੰਦੀ ਆ, ਬਹੁਤ ਬੰਦੇ ਹੁੰਦੇ ਦੁਨੀਆਂ ਦੇ ਵਿੱਚ, ਭੀੜਾਂ ਬਹੁਤ ਬੰਦਿਆਂ ਦੀਆਂ ਹੁੰਦੀਆਂ, ਕੋਈ ਕਿਸੇ ਪਾਸੇ ਵੱਧ ਹੋ ਸਕਦੀਆਂ, ਕਿਸੇ ਪਾਸੇ ਘੱਟ ਹੋ ਸਕਦੀਆਂ। ਗੁਰੂ ਸਾਹਿਬ ਨੇ ਜਦੋਂ 1.25 ਲੱਖ ਦੇ ਨਾਲ ਇੱਕ ਇੱਕ ਖੜਾ ਕੀਤਾ ਗਾ, ਉਦੋਂ ਭੀੜਾਂ ਦੇਖ ਕੇ ਨਹੀਂ ਗਾ ਵੀ ਭੀੜ ਕਿੱਧਰ ਆ। ਲੋਕਤੰਤਰ ਇਹ ਨਹੀਂ ਹੁੰਦਾ, ਲੋਕਤੰਤਰ ਇਹ ਹੁੰਦਾ ਦੂਜੇ ਦਾ ਸਤਿਕਾਰ ਕਰਨਾ। ਸਾਡੇ ਲਈ ਅਸੀਂ ਸਤਿਕਾਰ ਲੈ ਖੜੇ ਹਾਂ, ਜਿਹੜਾ ਵੀ ਤੁਹਾਡੇ ਵਿੱਚੋਂ ਆਇਆ ਉਹਨਾਂ ਦਾ ਸਤਿਕਾਰ ਕੀਤਾ, ਜਿਹੜਾ ਨਹੀਂ ਵੀ ਆਉਂਦਾ ਸਾਨੂੰ ਉਹਦੇ ਨਾਲ ਵੀ ਕੋਈ ਗਲਾ ਛਕਵਾਉਣੀ। ਉਹਦੀ ਆਪਣੀ ਇੱਕ ਮਾਨਸਿਕਤਾ ਹੋ ਸਕਦੀ ਆ, ਉਹ ਆਪਣੇ ਤਰੀਕੇ ਬੋਲੀ ਨੂੰ ਸਮਝਦਾ ਹੋਊਗਾ ਕਿਸ ਤਰ੍ਹਾਂ ਆਊਗੀ। ਪਰ ਖਿਆਲ ਕਰਿਓ ਜਿਹੜੀ ਬੋਲੀ ਦੇ ਵਿੱਚ ਤੁਸੀਂ ਗੱਲ ਕਰਦੇ ਹੋ ਉਹੀ ਤੁਹਾਡੀ ਆਪਣੀ ਬੋਲੀ ਹੁੰਦੀ ਆ। ਆਪਣੀ ਬੋਲੀ ਦੇ ਵਿੱਚ ਹਰ ਇੱਕ ਨੂੰ ਮਾਣ ਹੁੰਦਾ ਗੱਲ ਕਰਨ ਦਾ। ਪਰ ਇਹਨਾਂ ਲੋਕਾਂ ਨੇ ਕਿੰਨਾ ਸਮਾਂ ਪੰਜਾਬੀ ਬੋਲੀ ਦੇ, ਇੱਕ ਹੋਰ ਗੱਲ ਤੁਸੀਂ ਦੇਖੋ, ਇੱਕ ਗੱਲ ਆਪਾਂ ਨੂੰ ਨਵੀਂ ਲੱਗਦੀ ਆ, 90 ਮਿਆਂ ਤੋਂ ਬਾਅਦ ਜਦੋਂ ਕਹਿੰਦੇ ਹਿੰਦੀ ਕੈਸਟ ਕੱਢੀ ਸੀਗੀ ਨਾ, ਉਦੋਂ ਇੱਕ ਰਿਵਾਜ਼ ਵੀ ਹੁੰਦਾ, ਸਾਰਿਆਂ ਨੇ ਦੇਖਿਆ ਹਰ ਇੱਕ ਨੂੰ ਹੁੰਦਾ ਗਾ ਇੱਕ ਹਿੰਦੀ ਗਾਣਾ ਵੀ ਕੱਢਣਾ ਆ। ਉਹ ਕਿਤੇ ਉੱਦਾਂ ਨਹੀਂ ਹੁੰਦਾ ਹੈਗਾ, ਉਹਦੇ ਮਗਰ ਪੂਰੀ ਪਲੈਨਿੰਗ ਹੁੰਦੀ ਗੀ। KPS ਗੱਲ ਨੇ ਨੱਚਦੀ ਜਵਾਨੀ ਆਪਣਾ ਬਣਾਇਆ ਹੁੰਦਾ ਹੈਗਾ, ਇੱਕ ਆਰਕੈਸਟਰਾ ਜਿਹਾ। ਪੁਲਿਸ ਇੱਥੇ ਸਾਡੇ ਸਾਹਮਣੇ ਵੀ ਖੜੀ ਆ, ਇਹਨਾਂ ਦਾ ਕੰਮ ਹੈਗਾ ਕਾਨੂੰਨ ਨੂੰ ਲਾਗੂ ਕਰਨਾ, ਅਖਾੜੇ ਲਾਉਣਾ ਨਹੀਂ ਹੈਗਾ। KPS ਗੱਲ ਅਖਾੜੇ ਲਾਉਂਦਾ ਹੁੰਦਾ ਹੈਗਾ ਦਿੱਲੀ ਦਰਬਾਰ ਦੇ ਵਿੱਚ ਇਹਨਾਂ ਸਾਰਿਆਂ ਨੂੰ ਲਿਜਾ ਕੇ, ਸਾਰੇ ਸਿੰਗਰਾਂ ਦਾ ਪਤਾ। ਉਹ ਸਾਰੇ ਸੱਭਿਆਚਾਰਕ ਦੇ ਨਾਂ ਤੇ ਕਹਿੰਦਾ ਕਿ ਮੈਂ ਪ੍ਰਬੰਧ ਕਰੂੰਗਾ ਸਾਰੇ। ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਉਹਨਾਂ ਵਿੱਚੋਂ ਬਹੁਤ ਸਾਰੇ ਸਿੰਗਰਾਂ ਨੇ ਮਾਫੀ ਮੰਗੀ ਆ, ਆਏ ਆ। ਤੇ ਮੈਂ ਖਾਸ ਕਰਕੇ ਬੜੀ ਨਿਰਾਸ਼ਾ ਹੋਈ ਅੱਜ ਪੰਜਾਬੀ ਦੇ ਜਿਹੜੇ ਨਵੇਂ ਸਿੰਗਰ ਆ ਉਹਨਾਂ ਤੋਂ, ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਹਾਂ ਮਾਂ ਬੋਲੀ ਵਿੱਚ ਹਾਂ ਦਾ ਨਾਰਾ ਮਾਰਨਾ ਚਾਹੀਦਾ ਸੀਗਾ, ਉਹ ਮਾਰ ਨਹੀਂ ਸਕੇ। ਸਾਊਥ ਦੇ ਵਿੱਚ ਦੇਖੋ ਕਮਲ ਹਸਨ ਵਰਗਿਆਂ ਨੂੰ, ਸਾਡੇ ਕਿੱਥੇ ਗਏ? ਥੋੜੇ ਦਿਨ ਪਹਿਲਾਂ ਦਲਜੀਤ ਨੇ ਕੀ ਪ੍ਰਿੰਟ ਕੀਤਾ ਹੈਗਾ ਜਦੋਂ ਦੀ ਬਾਂਹ ਮਰੋੜੀ ਗਈ ਰਾਸ਼ਟਰਵਾਦੀਆਂ ਨੇ, ਸਾਡੇ ਕਿੱਥੇ ਗਏ ਵੱਡੇ ਵੱਡੇ? ਇਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਤੁਸੀਂ ਫੈਨ ਬਣੇ ਹੋ ਆ, ਵੀ ਪੁੱਛੋ ਪੰਜਾਬੀ ਬੋਲੀ ਦਾ ਖਾਨੇ ਆ। ਅੱਜ ਜਿੰਨੇ ਸਾਡੇ ਇੱਧਰ ਦੇ ਬੱਚੇ ਵੀ ਆ ਉਹ ਇਹਨਾਂ ਨੂੰ ਤਾਂ ਸੁਣਦੇ ਕਿਉਂਕਿ ਪੰਜਾਬੀ 'ਚ ਗਾਉਂਦੇ ਆ। ਕਿਸੇ ਨੂੰ ਪੰਜਾਬੀ ਬੋਲੀ ਦਾ ਇੰਨੀ ਅਮੀਰ ਬੋਲੀ ਆ, ਜਿਹੜੇ ਮਰਜ਼ੀ ਇਹਦੇ ਵਿੱਚ ਸ਼ਬਦ ਆ ਜਾਣ ਇਹ ਉਹਨਾਂ ਨੂੰ ਬੜੇ ਆਰਾਮ ਨਾਲ ਆਪਣੇ ਬਣਾ ਲੈਂਦੀ ਆ, ਬੜਾ ਸਤਿਕਾਰ ਦਿੰਦੀ ਆ। ਬਹੁਤ ਘੱਟ ਬੋਲੀਆਂ ਇੱਦਾਂ ਦੀਆਂ ਹੁੰਦੀਆਂ। ਅਤੇ ਸਪੈਸ਼ਲੀ ਸਾਡਾ ਇਹ ਫਰਜ਼ ਬਣਦਾ, ਇਕੱਲਾ ਇਹ ਗੁਰਦਾਸਮਾਨ ਵਰਗਾ ਨਹੀਂ, ਜਿੰਨੇ ਵੀ ਸਿੰਗਰ ਆ ਉਹਨਾਂ ਨੂੰ ਇਹ ਅਪੀਲ ਕਰੋ, ਉਹਨਾਂ ਨੂੰ ਇਹ ਦੱਸੋ ਵੀ ਤੁਸੀਂ ਪੰਜਾਬੀ ਬੋਲੀ ਦੇ ਬਾਰੇ ਕੀ ਕਹਿੰਦੇ ਆ, ਤੁਸੀਂ ਦੱਸੋ ਪੰਜਾਬੀ ਬੋਲੀ ਦੇ ਬਾਰੇ ਤੁਹਾਡਾ ਕੀ ਕਹਿਣਾ ਆ। ਕਿਉਂਕਿ ਜੇ ਅਸੀਂ ਉਹਨਾਂ ਨੂੰ ਨਹੀਂ ਸਵਾਲ ਕਰਾਂਗੇ ਫਿਰ ਕਿਸੇ ਨੇ ਨਹੀਂ ਬੋਲਣਾ। ਇਹ
ਆਪਾਂ ਨੂੰ ਇੱਦਾਂ ਲੱਗਦਾ ਸੀਗਾ ਨਾ ਵੀ ਜਦੋਂ ਥੋੜੇ ਸਾਲ ਪਹਿਲਾਂ ਪੰਜਾਬ ਦੀ ਇਲੈਕਸ਼ਨਾਂ ਤੋਂ ਪਹਿਲਾਂ ਰਾਜਨੀਤਿਕਾਂ ਦਾ ਵਿਰੋਧ ਹੋਣਾ ਪਿਆ, ਫਿਰ ਹੌਲੀ ਹੌਲੀ ਇਹ ਹੋਣਾ ਹੀ ਸੀਗਾ ਕਿਉਂਕਿ ਪੰਜਾਬ ਦੇ ਵਿੱਚ ਆਪਾਂ ਦਿੱਲੀ ਦਰਬਾਰ ਨੂੰ ਤਾਂ ਮਾੜਾ ਕਹਿੰਦੇ ਹਾਂ, ਅਸਲ ਦੇ ਵਿੱਚ ਪੰਜਾਬ ਨੇ ਜਿਹੜਾ ਧੋਖਾ ਕੀਤਾ ਪੰਜਾਬ ਦੇ ਨਾਲ, ਉਹ ਸਾਡੇ ਇਹ ਅਖੌਤੀ ਜਿਹੜੇ ਸਾਡੇ ਵਿਦਵਾਨ ਆ ਪੰਜਾਬ 'ਚ ਵੱਡੀ ਜਿਹੜੀ ਬਹੁਤ ਕੰਗਾਲੀ ਬੁੱਧੀਜੀਵੀਆਂ ਨੇ ਸਾਡੇ ਨਾਲ ਧੋਖਾ ਕੀਤਾ, ਉਹ ਕਲਾਕਾਰਾਂ ਨੇ ਧੋਖਾ ਕੀਤਾ, ਸਾਡੀ ਬੋਲੀ ਦਾ ਖਾ ਕੇ ਸਾਡੀ ਬੋਲੀ ਦੇ ਵਿਰੁੱਧ ਭੁਗਤੇ ਆ, ਸਾਡੇ ਸੱਭਿਆਚਾਰ ਵਿਰੁੱਧ, ਸਾਡੀ ਸੱਭਿਅਤਾ ਵਿਰੁੱਧ। ਕਈ ਲੋਕਾਂ ਨੂੰ ਇਹ ਵੀ ਲੱਗਦਾ ਵੀ ਇਹ ਬੋਲੀ ਕੇਵਲ ਸਿੱਖਾਂ ਦੀ ਆ, ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਉਹ ਸਰਬੱਤ ਦੇ ਭਲੇ ਆ, ਸਾਰੇ ਦੁਨੀਆਂ ਦੇ ਲਈ ਆ, ਉਹ ਸਾਰੇ ਉਹਦਾ ਸਤਿਕਾਰ ਕਰਦੇ ਆ। ਦੁਨੀਆਂ ਭਰ ਦੀਆਂ ਜਿੰਨੀਆਂ ਵੀ ਬੋਲੀਆਂ ਗੁਰੂ ਸਾਹਿਬ ਜਿੱਤੇ ਗਏ ਉਹਨਾਂ ਸਾਰੀਆਂ ਨੂੰ ਬਰਾਬਰ ਦਾ ਮਾਣ ਬਖਸ਼ਿਆ, ਉਹ ਗੁਰਮੁਖੀ ਲਿਪੀ ਵਿੱਚ ਵਰਤਿਆ ਦਿੱਤਾ ਅਨੁਮਾਨ, ਉਦੋਂ ਵੀ ਸੀਗੀ ਸੰਸਕ੍ਰਿਤ ਦੇਵਨਾਗਰੀ ਜਾਂ ਹੋਰ ਲਿਪੀਆਂ, ਕਿਉਂ ਨਹੀਂ ਦਿੱਤਾ? ਉਹਦਾ ਕਾਰਨ ਇਹ ਸੀਗਾ ਉਦੋਂ ਸੰਸਕ੍ਰਿਤ ਦੀ ਜਿਹੜੀ ਬੋਲੀ ਸੀਗੀ ਉਹ ਬ੍ਰਾਹਮਣ ਦੀ ਮਨੁਵਾਦੀ ਬੋਲੀ ਸੀ, ਉਹਦੇ ਵਿੱਚ ਜੇ ਗੁਰੂ ਸਾਹਿਬ ਨੇ ਦਿੱਤਾ ਹੁੰਦਾ ਬ੍ਰਾਹਮਣ ਨੇ ਅੱਜ ਉੱਤੇ ਕਬਜ਼ਾ ਕੀਤਾ ਹੋਣਾ ਸੀਗਾ, ਇਹ ਸਾਨੂੰ ਗੱਲ ਚੇਤੇ ਰੱਖਣੀ ਚਾਹੀਦੀ। ਉਸ ਬੋਲੀ ਦੇ ਵਿੱਚ ਕਿਸੇ ਨੂੰ ਵੀ ਮਾਣ ਨਹੀਂ ਦਿੱਤਾ ਗਿਆ, ਉਹ ਬੋਲੀ ਕੋਈ ਪੜ੍ਹ ਨਹੀਂ ਸਕਦਾ ਸੀਗਾ, ਕਈਆਂ ਨੂੰ ਇਹ ਵਿਆਹ ਰਹਿੰਦਾ ਵੀ ਸੰਸਕ੍ਰਿਤੀ ਵਿੱਚੋਂ ਪੰਜਾਬੀ ਨਿਕਲੀ ਆ। ਮਿੱਤਰੋ, ਸੰਸਕ੍ਰਿਤੀ ਕਦੇ ਵੀ ਲੋਕ ਬੋਲੀ ਨਹੀਂ ਸੀਗੀ, ਉਹ ਸਿਰਫ ਇੱਕ ਉਹਨਾਂ ਲੋਕਾਂ ਨੇ ਗ੍ਰੰਥਾਂ ਤੱਕ ਸੀਮਿਤ ਕੀਤੀ ਸੀ ਲੋਕਾਂ ਨੂੰ ਮੂਰਖ ਬਣਾਉਣ ਦੇ ਲਈ, ਆਮ ਲੋਕ ਪੜ੍ਹ ਵੀ ਨਹੀਂ ਸਕਦੇ ਸੀਗੇ ਉਸ ਬੋਲੀ ਨੂੰ, ਉਹਨਾਂ ਦੇ ਪੜ੍ਹਨ 'ਤੇ ਵੀ ਬੈਨ ਸੀਗਾ। ਗੁਰੂ ਸਾਹਿਬ ਨੇ ਬੜੇ ਬਹੁਤ ਦੂਰ ਦ੍ਰਿਸ਼ਟੀ ਰੱਖ ਲਓ, ਜਦੋਂ ਰੂਹਾਨੀਅਤ ਦੇ ਉਹ ਤਾਂ ਪਹੁੰਚੋ ਪੈਗੰਬਰ ਸੀ, ਉਹਨਾਂ ਨੂੰ ਪਤਾ ਸੀਗਾ ਵੀ ਲੋਕ ਭੜਕ ਨੂੰ ਬੋਲੀ ਰਾਹੀਂ ਵੀ ਸਾਡੇ 'ਤੇ ਕਬਜ਼ਾ ਕਰ ਸਕਦੇ, ਸਾਡੇ ਵਿਚਾਰਾਂ 'ਤੇ, ਸਰਬੱਤ ਦੇ ਭਲੇ 'ਤੇ। ਇਸ ਕਰਕੇ ਉਹਨਾਂ ਨੇ ਪੰਜਾਬੀ ਦੀ ਉਸ ਬੋਲੀ ਨੂੰ, ਉਸ ਧਰਤੀ ਦੀ ਆਪਣੀ ਬੋਲੀ ਨੂੰ ਉਹ ਮਾਣ ਬਖਸ਼ਿਆ, ਸਭ ਨੂੰ ਬਰਾਬਰ ਦਾ ਸਤਿਕਾਰ ਦਿੱਤਾ। ਅਸੀਂ ਸਾਰੀਆਂ ਦੂਜੀਆਂ ਸਭਿਅਤਾਵਾਂ ਦੂਜੀਆਂ ਬੋਲੀਆਂ ਦਾ ਸਤਿਕਾਰ ਕਰਦੇ ਹਾਂ, ਕਹਿਣ ਤੋਂ ਭਾਵ ਇਹ ਆ ਕਿ ਬੋਲੀ ਨੂੰ ਪਿਆਰ ਜ਼ਰੂਰ ਕਰੋ, ਪਰ ਉਸ ਬੋਲੀ ਦੇ ਖਾਣ ਵਾਲਿਆਂ ਨੂੰ ਜ਼ਰੂਰ ਪੁੱਛੋ ਵੀ ਤੁਸੀਂ ਇਹ ਬੋਲੀ ਬਾਰੇ ਕੀ ਵਿਚਾਰ ਰੱਖਦੇ ਆ। ਮੈਨੂੰ ਨਾਂ ਲੈਣ 'ਚ ਕੋਈ ਹਰਜ ਨਹੀਂ, ਸੁਰਜੀਤ ਪਾਤਰ, ਕਿਰਭਜਨ ਗਿੱਲ, ਬਰਿਆਮ ਸੰਧੂ, ਇਹਨਾਂ ਦੇ ਮੂੰਹ ਕਿਉਂ ਬੰਦ ਹੋ ਜਾਂਦੇ ਆ? ਇੱਥੇ ਸਾਡੇ ਸਰੀਰ ਦੇ ਵਿੱਚ ਚੱਲਦਾ ਉਹ ਮੋਟਰ ਸੁੱਕੀ ਬਾਠ ਹੁਣੀ ਕਰਾਉਂਦੇ ਆ ਮੇਲਾ, ਉਹਨਾਂ ਨੂੰ ਕਿਉਂ ਨਹੀਂ ਕਦੇ ਪੁੱਛਿਆ, ਕਦੇ ਕਿਸੇ ਨੇ ਸਵਾਲ ਕੀਤਾ? ਕੋਈ ਨਹੀਂ, ਮੈਂ ਕੱਲ ਫੋਨ ਕੀਤਾ ਸੀ ਉਹਨਾਂ ਨੂੰ, ਹੈਗਾ ਅਸੀਂ ਪਲੈਨ ਕਰ ਚੁੱਕੇ ਹਾਂ, ਮੈਂ ਉਹ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਪ੍ਰੋਗਰਾਮ ਕਰਦੇ ਆ। ਪਰਸੋਂ ਮੈਂ ਦੇਖਿਆ ਪ੍ਰੋਗਰਾਮ ਵਿੱਚ ਖਾਲਸਾ ਲਾਇਬ੍ਰੇਰੀ 'ਚ ਵੀ ਹੋਣਾ, ਗੁਰੂ ਨਾਨਕ ਸਾਹਿਬ ਦੇ ਬਰਿਆਮ ਸੰਧੂ ਦੇ ਹਰਜਿੰਦਰ ਵਾਲੀਆ ਨੇ ਕਰਨਾ। ਮੈਂ ਉਹਨੂੰ ਪੁੱਛਿਆ ਵੀ ਕਮੈਂਟ ਕਰਕੇ ਉੱਤੇ ਕੋਮਨ ਲਿਪੀ 'ਚ ਲਿਖਿਆ ਸੀਗਾ, ਮੈਂ ਪੁੱਛਿਆ ਗੁਰੂ ਨਾਨਕ ਸਾਹਿਬ ਦੀ ਤੁਸੀਂ ਗੁਰਮੁਖੀ ਲਿਪੀ ਨੂੰ ਤੱਕ ਨਹੀਂ ਲਿਖ ਸਕਦੇ ਤਾਂ ਤੁਸੀਂ ਗੁਰੂ ਨਾਨਕ ਸਾਹਿਬ ਦਾ ਪ੍ਰਚਾਰ ਕਰਨ ਦਾ ਕਿੱਦਾਂ ਦਾਵਾ ਕਰਦੇ ਆ? ਕੋਈ ਜਵਾਬ ਨਹੀਂ ਆਇਆ। ਇਹਨਾਂ ਨੂੰ ਵਾਰ ਵਾਰ ਸਵਾਲ ਕਰੀਦੇ ਆ, ਅਸੀਂ ਕੋਈ ਕਿਸੇ ਦੇ ਨਾਲ ਵੱਧ ਘੱਟ ਨਹੀਂ ਹੁੰਦੇ, ਅਸੀਂ ਦਲੀਲ ਦੇ ਨਾਲ ਗੱਲ ਕਰਦੇ ਹਾਂ ਇਹਨਾਂ ਸਾਰਿਆਂ ਨੂੰ। ਅਸਲ ਦੇ ਵਿੱਚ ਇਹ ਜਿਹੜੇ ਬੁੱਧੀਜੀਵੀ ਆ ਜਿਹਨੇ ਇਹ ਬੇਈਮਾਨ ਆ, ਇਹਨਾਂ ਤੋਂ ਵੱਧ ਕੋਈ ਬੇਈਮਾਨ ਨਹੀਂ ਹੈਗਾ, ਇਹ ਇੱਕ ਦੂਜੇ ਨੂੰ ਸਨਮਾਨ ਦੇਈ ਜਾਂਦੇ ਰਹਿੰਦੇ ਆ। ਇਹਨਾਂ ਨੇ ਇਹ ਕੰਮ ਫੜਿਆ ਆ, ਸਾਡਾ ਮਕਸਦ ਉਹ ਲੀਡਰਾਂ ਜਾਂ ਦਿੱਲੀ ਦਰਬਾਰ ਨੂੰ ਗਾਲਾਂ ਕੱਢ ਕੇ ਜਾਂ ਉਹਨਾਂ ਨੂੰ ਮਾੜਾ ਚੰਗਾ ਕਹਿ ਕੇ ਨਹੀਂ, ਅਸਲ 'ਚ ਸਾਡੇ ਆਪਣੇ ਜਿਹੜੇ ਇਹ ਅਖੌਤੀ ਆ, ਕਿਸੇ ਨੇ ਪੱਗਾਂ ਬੰਨੀਆਂ ਆ ਜਾਂ ਕੋਈ ਕਿਸੇ ਤਰ੍ਹਾਂ ਵੀ ਆ, ਉਹ ਇਸ ਤਰ੍ਹਾਂ ਨਹੀਂ ਹੋਇਆ। ਉਹਦਾ ਪੰਜਾਬੀ ਕਿਰਦਾਰ ਦੇਖੋ, ਸਾਡੇ ਵਿੱਚ ਬਹੁਤ ਸਾਰੇ ਲੋਕ ਸ਼ਾਮਿਲ ਹੋ ਜਾਂਦੇ ਆ, ਸਾਨੂੰ ਕਹਿਣੀ ਤੇ ਕਰਨੀ ਵਾਲੇ ਕਿਰਦਾਰ ਪਛਾਣਨੇ ਪੈਣੇ ਆ, ਕਿਉਂਕਿ ਇਹ ਗੱਲਾਂ ਕੋਈ ਹੋਰ ਲੋਕਾਂ ਨੇ ਨਹੀਂ ਕਰਨੀਆਂ। ਕੋਈ ਵੱਡੇ ਵੱਡੇ ਬੁੱਧੀਜੀਵੀ ਕਿਸੇ ਬੋਲੀ ਦਾ ਪ੍ਰਚਾਰ ਨਹੀਂ ਕਰ ਸਕਦੇ, ਨਾ ਤਾਂ ਧਰਮ ਨੂੰ ਪ੍ਰਚਾਰ ਦੀ ਲੋੜ ਹੁੰਦੀ ਆ ਨਾ ਬੋਲੀ ਨੂੰ। ਧਰਮ ਨੂੰ ਕਹਿਣੀ ਤੇ ਕਰਨੀ ਵਾਲੇ ਉੱਚੇ ਸੁੱਚੀ ਕਰਨ ਵਾਲੇ ਲੋਕ ਆਪਣੇ ਆਪ ਉਹਦਾ ਪ੍ਰਚਾਰ ਕਰਦੇ, ਇਸ ਤਰ੍ਹਾਂ ਬੋਲੀ ਨੂੰ ਪਿਆਰ ਕਰਨ ਵਾਲੇ ਉਹਦੀ ਮਿੱਟੀ ਵਿੱਚ ਜੰਮੇ ਉਹਦੇ ਆਪਣੇ ਆਪ ਪ੍ਰਚਾਰ ਕਰਨ ਦੇ ਦਾਅਵਾ ਪੇਸ਼ ਹੋ ਜਾਂਦਾ ਆ।
ਮੇਰਾ ਸਿਰਫ ਬਹੁਤ ਗੱਲਾਂ ਹੋਈਆਂ ਇਹ ਕਹਿੰਦਾ ਵੀ ਇਹ ਜਿਹੜਾ ਸਾਡਾ ਕੋਈ ਰੋਸ ਨਹੀਂ ਹੈਗਾ ਕਿਸੇ ਵਿਅਕਤੀ ਵਿਸ਼ੇ ਦੇ ਵਿਰੁੱਧ, ਪਰ ਸਾਡਾ ਇੱਕ ਬੋਲੀ ਦੇ ਸਤਿਕਾਰ ਆਪਣੀ ਇੱਕ ਸਭਿਅਤਾ ਦੇ ਬੋਲੇ ਪੰਜਾਬੀ ਬੋਲੀ ਜਿੰਦਾਬਾਦ, ਪੰਜਾਬੀ ਬੋਲੀ ਜਿੰਦਾਬਾਦ, ਪੰਜਾਬੀ ਬੋਲੀ ਜਿੰਦਾਬਾਦ, ਜਿੰਦਾਬਾਦ, ਪੰਜਾਬੀ ਦੇ ਜਿੰਦਾਬਾਦ। ਦੇਖੋ ਸਾਨੂੰ ਪਿੱਛੇ ਜਾਂ ਪੰਜਾਬ ਦੇ ਵਿੱਚ ਮੁਸੀਬਤ ਆਈ ਆ, ਸਰਕਾਰੀ ਹੜ੍ਹ ਆਏ ਆ, ਉਹਨਾਂ ਦੇ ਵਿੱਚ ਖਾਲਸਾ ਏਡ ਤੇ ਬਹੁਤ ਸਾਰੀਆਂ ਸੰਸਥਾਵਾਂ ਨੇ, ਬਹੁਤ ਸਾਰੇ ਕਲਾਕਾਰ ਵੀ ਜਿਹਦੇ ਵਿੱਚ ਨਾਮ ਮੈਨੂੰ ਲੈਣ ਚ ਕੋਈ ਹਰਜ ਨਹੀਂ, ਤਰਸੇਮ ਜੱਸੜ ਜਾਂ ਹੋਰ, ਉਹਨਾਂ ਨੇ ਵੱਧ ਚੜ ਕੇ ਹਿੱਸਾ ਲਿਆ। ਇਹਨੂੰ ਪੁੱਛੋ ਤਾਂ ਗੁਰਦਾਸ ਮਾਨ ਵਰਗਿਆਂ ਨੂੰ, ਇਹਨੇ ਕਦੇ ਫੁੱਟੀ ਗੋਡੀ ਦਿੱਤੀ ਆ? ਇਹ ਲੋਕ ਸਾਡੇ ਤੋਂ ਡਾਲਰ ਦੱਬ ਕੇ ਲੈ ਜਾਂਦੇ, ਲੁੱਟ ਕੇ ਲੈ ਜਾਂਦੇ ਆ। ਇਹ ਲੋਕ ਬਾਰ ਬਾਰ ਇਹ ਚੁਟਕਲੇ ਲਿਖਦੇ ਆ ਗੁਰਦੁਆਰਾ ਸਾਹਿਬਾਨ ਦੇ ਉੱਤੇ ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ ਜਾਂਦਾ ਫਲਾਨਾ। ਇਹਨਾਂ ਨੂੰ ਪੁੱਛੋ ਤੁਸੀਂ ਕਿਹੜੇ ਟੋਲੇ ਬਣਾਇਓ ਆ, ਤੁਸੀਂ ਲੋਕਾਂ ਨੂੰ ਠਗਣਾਉਂਦੇ। ਅਸਲ ਦੇ ਵਿੱਚ ਇਹ ਠੱਗ ਅਸਲੀ ਇਹ ਆ ਤੁਹਾਡੀਆਂ ਕਿਰਤ ਕਮਾਈਆਂ ਨੂੰ ਲੁੱਟਣ ਵਾਲੇ, ਇਹਨਾਂ ਨੇ ਕਦੇ ਤੁਹਾਡੇ ਹਿਸਾਬ ਨਹੀਂ ਦੇਣੇ। ਇਹ ਉਹਨਾਂ ਅਹੁਦਿਆਂ ਤੇ ਲੈ ਵੱਡੇ ਵੱਡੇ ਅਹੁਦੇ ਵੀ ਲੈਂਦੇ ਆ। ਪੰਜਾਬੀ ਬੋਲੀ ਦਾ ਜਿਹੜਾ ਵੀ ਮਾਣ ਸਤਿਕਾਰ ਕਰਨਾ ਸੀਗਾ ਉਹ ਦਿੱਲੀ ਦਰਬਾਰ ਤੋਂ ਇਹਨਾਂ ਨੇ ਕਰਵਾਉਣਾ ਸੀਗਾ, ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਤੇ ਗੱਲਾਂ ਹੋਰ ਬਹੁਤ ਬੁਲਾ ਰਹੇ ਆ, ਪਰ ਇੰਨਾ ਖਿਆਲ ਜ਼ਰੂਰ ਰੱਖੋ ਆਪਣੀ ਸਭਿਅਤਾ ਨੂੰ ਪਿਆਰ ਕਰਨ ਵਾਲੇ ਲੋਕ ਹੀ ਜਿਉਂਦੇ ਹੁੰਦੇ ਆ, ਨਹੀਂ ਤਾਂ ਕੋਈ ਨਹੀਂ ਚੇਤੇ ਰੱਖਦਾ। ਜਿਨ੍ਹਾਂ ਨੇ ਆਪਣੀ ਬੋਲੀ ਆਪਣੀ ਸਭਿਅਤਾ ਛੱਡ ਦਿੱਤੀ ਆ, ਉਹਨਾਂ ਦੀ ਇੱਕ ਨਸਲ ਇੱਥੇ ਵੱਧ ਵੱਧ ਰਹਿਣੀ, ਦੂਜੀ ਨਸਲ ਨੇ ਉਹਨਾਂ ਨੂੰ ਭੁੱਲ ਭੁਲਾ ਜਾਣਾ ਇੱਥੇ ਦੁਨੀਆਂ ਤੇ, ਕਿਉਂਕਿ ਕਿਸੇ ਨੂੰ ਚੇਤੇ ਰੱਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਓ ਹੁਣ ਨਜ਼ਰ ਮਾਰਦੇ ਹਾਂ ਕਿ ਸਰੀ ਦੇ ਵਿੱਚ ਪੰਜਾਬੀਆਂ ਨੇ ਕਿੱਦਾਂ ਗੁਰਦਾਸ ਮਾਨ ਦਾ ਕੜਾ ਵਿਰੋਧ ਕੀਤਾ ਤੇ ਪਾਈਆਂ ਲਾਹਨਤਾਂ। ਗੁਰੂ ਪਿਆਰਿਓ, ਗਾਇਕ ਕੋਈ ਵੀ ਹੋਵੇ, ਲਿਖਾਰੀ ਕੋਈ ਵੀ ਹੋਵੇ, ਜੇਕਰ ਉਹ ਆਪਣੀ ਮਾਂ ਬੋਲੀ ਨੂੰ ਭੁੱਲ ਗਿਆ, ਜੇਕਰ ਉਹ ਆਪਣੀ ਮਾਂ ਬੋਲੀ ਨੂੰ ਪਿਆਰ ਨਹੀਂ ਕਰਦਾ, ਤਾਂ ਫਿਰ ਅਜਿਹੇ ਗਾਇਕ ਨੂੰ ਲਾਹਨਤਾਂ ਪੈਣੀਆਂ ਬਣਦੀਆਂ ਹੀ ਨਹੀਂ। ਗੁਰਦਾਸ ਮਾਨ ਦਾ ਜਿੰਨਾ ਵੱਡਾ ਰੁਤਬਾ, ਜਿੰਨਾ ਵੱਡਾ ਕੱਦ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਅੱਜ ਉਹਨਾਂ ਨੇ ਆਪਣਾ ਕੱਦ ਬਹੁਤ ਛੋਟਾ ਕਰ ਲਿਆ ਹੈ ਆਪਣੀ ਇਸ ਬੇਵਕੂਫੀ ਦੇ ਚੱਲਦਿਆਂ, ਆਪਣੀ ਇਸ ਗਲਤੀ ਦੇ ਚੱਲਦਿਆਂ, ਚਾਹੇ ਇਹ ਗਲਤੀ ਜਾਣ ਬੁੱਝ ਕੇ ਕੀਤੀ ਗਈ ਹੈ ਜਾਂ ਅਣਜਾਣੇ ਵਿੱਚ ਹੋਈ ਹੈ ਜਾਂ ਭਾਰਤ ਦੀ ਸਿਆਸਤ ਤੋਂ ਪ੍ਰਭਾਵਿਤ ਹੋ ਕੇ ਹੋਈ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਪਰ ਇੱਕ ਗੱਲ ਤਾਂ ਤੈਅ ਹੈ ਕਿ ਹੁਣ ਪੰਜਾਬੀ ਗੁਰਦਾਸ ਮਾਨ ਨੂੰ ਨਾ ਦੇਖਣਾ ਪਸੰਦ ਕਰ ਰਹੇ ਨੇ ਅਤੇ ਨਾ ਸੁਣਨਾ, ਅਤੇ ਹੁਣ ਅਪੀਲ ਵੀ ਹਰ ਪਾਸੇ ਇਹੀ ਕੀਤੀ ਜਾ ਰਹੀ ਹੈ ਕਿ ਗੁਰਦਾਸ ਮਾਨ ਦੇ ਵੀ ਸਾਰੇ ਸ਼ੋਜ਼ ਕੈਂਸਲ ਕੀਤੇ ਜਾਣ, ਸਿੱਧੂ ਮੂਸੇਵਾਲੇ ਦੇ ਕੀਤੇ ਜਾ ਰਹੇ ਨੇ। ਤੁਸੀਂ ਸਭ ਇਸ ਮਸਲੇ 'ਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ, ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।